अस्सलाम वालेकुम जी, क्या हाल चाल है? ठीक हो, फिट फाट हो? तो मेरा नाम है माली नदीम अंजम। तो अज असी तुहानू दसांगे गुलाब की कटिंग के बारे च। गुलाब की कटिंग करन लगे हैं, जो इंग्लिश गुलाब है, इन्हें ज़्यादा फुल लेने, ज़्यादा इन्हू ग्रो करवाना है, तो ज़्यादा जड़ेदार या वड्डे फुल लेने। जो चाहते हो तो साढ़े घर वड्डे वड्डे फुल होवन, साढ़े बाग वड्डे वड्डे या साढ़े लॉन जिथे भी यानी कि क्यारियां दे वेचन, गमलियां दे वेचन, चाहते हो कि वड्डे वड्डे फुल चाहिए तुहानू, तो तुहानू केयर करनी पैनी, कि केयर करनी पैनी, अज तुसी इस वीडियो दे विच जाणोगे जरूर। तो मेरा साथ दे रहे हैं माली मुहम्मद सदीक भाई। तो अज तुहानू असीं दसांगे जिहड़ा पौधा फल किया, एक टाणी उगदी उस उगण तो पिछे, यानी कि दूसरा जिहड़ा असली जिहड़ा पवंद हुंदा है गुलाब हुंदा है, वो वाला रुकना रुक जाता है, यानी कि सड़ जाता है, सड़ना शुरू हो जाता है। तो दूसरी जी टाणी होती ज़्यादा ग्रोथ करती रहती है, ज़्यादा बढ़ जाती है और फुल देना बंद हो जाता है, खराब हो जाता है पौधा। आज जो टिप्स तुहाड़ी सारियां असीं शेयर करांगे, किहड़ी शाक कटनी किहड़ी नहीं कटनी, वह सारी देना इस वीडियो दे विच इंशाल्लाह तुसीं वेखोगे, असीं कम करांगे। तो अगर वीडियो अच्छी लगे तो लाइक जरूर करना, ठीक है? तो ऐड़ी हूँ जाड़ी खलोती सी, माशाल्लाह चंगा वन गुलाब बना खिला, लेकिन इनका मौसम आ गया हूँ कटिंग का, तो ये कटिंग करते पे। तो साडा चैनल सबसक्राइब जरूर किया करो यार, सबसक्राइब नहीं करते तुहाडी मेहरबानी, जो तुसीं सबसक्राइब करते हो सानू बड़ी खुशी होंदी है, ठीक है? तो बहुत मेहरबानी सबसक्राइब करो, ठीक है? ए नाल जिहड़ी शाख उगी खली उहदी वजह नाल जिहड़ी आ शाख हुण इस टाइम कट रही है, ए वाली इह सुक गई है। ये क्यों सुकी सी? इह जिहड़ी शाख खलोती है एंड से असी कट रहे हैं, इस वास्ते कट रहे हैं ताकि दोस्तों को पता लग जाए भी कौन की कि शाक है, तो क्यों असी कटते पे और एंड से क्यों कटीए, पहले भी कट सकते थे भाई मेरे। जी पहले थले वाला पवंद अपनी खलोती है वो वाली आप उगानी है, जी आली शाक हैगी ये नहीं उगानी, इनू कोशिश करना उत्तू ना कटो, इन कम जड़ा चो कटो, ठीक है? ये है जंगली गुलाब, इन कहते हैं ये जो उग पवे तो भाई जो असली गुलाब दा इंग्लिश पवंद गुलाब हों सारा खत्म हो जाता है, ठीक है? और सारी यानी कि ना उनकी ताकत जी होती है सारी खिंच लेंदा आप, तो इन्नी तेजी ना ग्रोथ करता है, तो पौधा जोड़ा होंगे सारा सत्यानाश हो जाता, पौधा दड़ा खराब हो जाता है, ठीक है? तो अगर सीजन आ गया कटिंग का, तुम भी आदि पौधे जोड़े भी थोड़े इंग्लिश गुलाब खलोता है, थोड़ी जड़े छड़े बनाए खलोता है, तो उन्होंने कट्टो कट्टो जी जो तुम कट सो गुलाब जो होना इस टाइम फुल चाहिए, छोटे छोटे फुल खलोते हैं, छोटे छोटे यानी कि डोडी है, तो तुम उन्होंने कट दो, कट के यानी कि छड़ दो तकरीबन, देखो पौधे निस्बत पौधा केड़ा क्या, असी तो वेख लो थोड़े सामने जो जिन्ना व्डा झाड़ी का पौधा खलोता से कट्टी जाने खत्म की जाने, नहीं छोटे छोटे छटते पैन तकरीबन फुट का ना, फुट ला लो चलो ठीक है, फुट का असं छटते पे, बाकी जाने कि सारा असं खत्म की जाने, क्योंकि असी इन्हें कोल फुल भी लैने, मोटे भी फुल लैने, चंगे भी लैने, तो ज़्यादा ग्रोथ भी करे। जेकर तुम्हारे को जो खलोता है गुलाब बस ठीक है, तुम आदमी खलोता है उन्होंने कटते ही नहीं, खलोता ही है बस, उन्हें जरा ही गल छोटे छोटे फुल देने और ताकत जी उदू मिलनी नहीं। इनका कटिंग करने का जो मकसद ये है कि इन कटिंग करोगे तो इन्हें ज़्यादा जी ज्यों ही इन शाखा निकलन शुरू हो सन, तो नाल ही डोडिया चाँ ले सी, डोडी एक नहीं चाणी, फिर काफ़ी सारिया लगातार डोडिया चाँ सी, ठीक है? डोडिया चाँ के नाल ही जो फुल चकेगा माशाल्लाह चंगा फुल होएगा, पाइए पाइए तो फुल होएगा, तो जो लगेगा भावें सफेद गुलाब है, भावें नीला है, पीला है, ग्रीन है, ब्लैक है, कोई भी है, उन्हें भाई तुम कटिंग करो, ए सीजन जोड़ा है ना कटिंग का है, तुम इन कटिंग करो ताकि सीजन जो सर्दी चंगी शुरू होएगी उस टाइम उन्हें बाबा जी देने फुल रौनक बन जानी पूरे बाग के पूरे घर के कमाल हो जाना, ठीक है? जी जड़ी होंगे तुम वेहते पे एड्डी जड़ी ने असं खत्म करते पे हैं, इस वास्ते करते पे हैं कि ताकि सानू घने मोटे चंगे फुल देवे और ग्रोथ भी ज़्यादा करे, ठीक है? तो अब जी एंड असं तुम्हें यह दसते हैं कि एंड जो खोती होना छोटी जी थले भी एक शाख भी हो जी मुंडों शाख निकले भाई मेरे, वो लाजमी कटी करो, उन्होंने ना छड़ा करो, बाकी सब खैर है, ठीक है? हूँ अज इस तरीके हम आ गुलाब खलोता है, ठीक है? ये पिंक कलर का गुलाब है, ठीक है? हूँ इन वेख लो असं आ शाख जी खलोती है, ये किड़ी है, ये वो है जी मोडे च खलोती है जंगली गुलाब जिन्हों कहते हैं जी सुकावन वाली हैगी, ये असं हूँ एंड तक कट सकते ताकि तुम्हें भी पता लग सी भी कि शाख क्यों असं एंड तक कितों कटते पे हैं, ठीक है? ए वेख लो असं इन्ना ना कट्टी जाने, असं पागल तो नहीं इन्ना ना कट्टांगे, लेकिन असं इस वास्ते कटते पे ताकि अगे जा के सानू चंगे वड्डे फुल मिलन, ठीक है? और सानू घर के रौनक लभे, ठीक है? जिस कोठी से असं काम कर रहे हैं माशाल्लाह
ਵੱਡੀ ਸਾਰੀ ਕੋਠੀ, ਇਹਦੇ 'ਚ ਕਾਫੀ ਸਾਰੇ ਪੌਦੇ ਲੱਗੇ ਹੋਏ। ਠੀਕ ਹੈ, ਹੁਣ ਆਹ ਵੇਖ ਬਾਈ ਹੁਣ ਕਿਹਦੇ ਨਾਲ ਖੱਟਦਾ ਪਿਆ ਭਲਾ। ਇਹ ਵੇਖੋ ਇਹ ਕਟਰ ਦੀ ਮਦਦ ਨਾਲ, ਯਾਨੀ ਕਿ ਉਹਨੂੰ ਮੋਢੂ ਕੱਢ ਰਿਹਾ, ਉਹਨੂੰ ਮੁੜ ਤੋਂ ਕੱਢਦਾ ਪਿਆ। ਇਸ ਵਾਸਤੇ ਕੱਢ ਰਿਹਾ ਮੁੜ ਤੋਂ ਤਾਂ ਕਿ ਦੁਬਾਰਾ ਨਾ ਹੋਵੇ, ਤਾਂ ਕਿ ਸਾਡਾ ਪੌਦਾ ਸੋਹਣਾ ਚੱਲੇ। ਆ ਵੇਖ ਮੁੜ ਤੋਂ ਕੱਢੀ ਹੈ ਜੀ। ਠੀਕ ਹੈ ਜੀ, ਇਸ ਤਰੀਕੇ ਤੁਹਾਡੇ ਅਗਰ ਪੌਦਿਆਂ ਵਿੱਚ ਹੋ ਜਾਵੇ ਤਾਂ ਉਹਨੂੰ ਮੁੱਢੂ ਕੱਢਣਾ ਹੈ, ਉੱਤੋਂ ਨਹੀਂ ਕੱਢਣਾ। ਅਗਰ ਉੱਤੋਂ ਕੱਢ ਸੋ ਨਾਲ ਦੋ ਸ਼ਾਖਾ ਹੋਰ ਹੀ ਨਾਲ ਲੈ ਕੇ ਉਹਨੇ ਗਰੋਥ ਕਰਨਾ ਸ਼ੁਰੂ ਕਰ ਦੇਣਾ। ਠੀਕ ਹੈ, ਤੁਸੀਂ ਬਸ ਐਡਾ ਐਡਾ ਕਰ ਦਿਓ ਗੁਲਾਬ ਜਿਹੜਾ ਵੀ ਤੁਹਾਡੇ ਕੋਲ ਖਲੋਤਾ ਹੈ, ਅਤੇ ਮਾਸ਼ਾਅੱਲਾ ਫਿਰ ਰੌਣਕ ਵੇਖੋ ਤੁਹਾਡੇ ਘਰੇ ਕਿੰਨੀ ਰੌਣਕ ਆਉਂਦੀ, ਕਿੰਨੀ ਬਹਾਰ ਆਉਂਦੀ। ਅਗਰ ਤੁਸੀਂ ਕਟਿੰਗ ਲਾਉਣਾ ਚਾਹੁੰਦੇ ਦੇਸੀ ਗੁਲਾਬ ਦੀ ਕਟਿੰਗ ਲਾਵੇ, ਅਗਰ ਫਲ ਦਾ ਕੋਈ ਦੋਸਤ ਲਾਉਣਾ ਚਾਹੁੰਦੇ ਹੁੰਦੇ ਨਾ ਕਟਿੰਗ ਦਾ, ਕਹਿੰਦੇ ਕਿ ਭਾਈ ਅਸੀਂ ਕਟਿੰਗ ਲਾਈ ਅਤੇ ਉਹ ਬਾਈ ਫੁੱਟਣ ਨੂੰ ਕੋਣੀ ਹੈ ਵੀ ਫੁੱਟ ਪੈਸੇ। ਠੀਕ ਹੈ, ਤੁਸੀਂ ਲਾਸ ਹੋ ਉਹਦੇ ਅਸੀਂ, ਲੇਕਿਨ ਤੁਹਾਨੂੰ ਇਹਦੀ ਕੇਅਰ ਨਹੀਂ ਕਰਨੀ, ਯਾਨੀ ਕੇਅਰ ਨਹੀਂ ਤੁਹਾਡੇ ਕੋਲ ਆਉਣੀ। ਠੀਕ ਹੈ, ਜਿਹੜਾ ਦੋਸਤ ਉਗਾਉਣਾ ਚਾਹੁੰਦੇ ਕਲਮਾਂ ਟੁੱਟੇ, ਉਹ ਹੁਣ ਮੌਸਮ ਤਾਂ ਫਿਲਹਾਲ ਗਿਆ। ਠੀਕ ਹੈ, ਉਹ ਪਹਿਲੇ ਆਇਆ ਸੀ ਮੌਸਮ, ਉਦੋਂ ਮੈਂ ਵੀਡੀਓ ਵੀ ਅਪਲੋਡ ਕੀਤੀ ਹੈ, ਸ਼ੋਰਟ ਕੀਤੀ ਹੈ ਬਲਕਿ ਵੀ ਉਸ ਟਾਈਮ ਤੁਸੀਂ ਕਰ ਸਕਦੇ ਹੋ, ਲੇਕਿਨ ਤੁਸੀਂ ਉਹਦੇ ਨਹੀਂ ਕੀਤਾ। ਠੀਕ ਹੈ ਬਈ, ਹੁਣ ਨਹੀਂ ਕਰਨੀ, ਹੁਣ ਇਹ ਹੈ ਕਿ ਜਿਹੜਾ ਇੰਗਲਿਸ਼ ਗੁਲਾਬ ਹੈ ਉਹਦੀ ਕਟਿੰਗ ਸ਼ਟਿੰਗ ਕੱਢ ਕੇ ਭਰਾ ਮਾਰੋ। ਠੀਕ ਹੈ, ਹੁਣ ਨਹੀਂ ਚੱਲਣੀ, ਇੰਨੀ ਖਾਸ ਨਹੀਂ ਹੋਵੇਗਾ, ਤੁਹਾਡੇ ਕੋਲ ਕੇਅਰ ਨਹੀਂ ਹੋਣੀ। ਜਿਹੜਾ ਜਾਣਕਾਰ ਬੰਦਾ ਹੈ, ਜਿਹੜਾ ਜਾਣਦਾ ਹੈ, ਉਹਨੂੰ ਪਤਾ ਹੈ ਕਿੰਨਾ ਟੈਂਪਰੇਚਰ ਦੇਣਾ ਹੈ, ਕਿੰਨਾ ਨਹੀਂ ਦੇਣਾ, ਕੀ ਹਿਸਾਬ ਤਾਂ ਲਾਉਣਾ ਹੈ, ਕੀ ਨਹੀਂ ਲਾਉਣਾ ਬਾਈ। ਅਤੇ ਇਸ ਵਾਸਤੇ ਤੁਸੀਂ ਉਹਦੇ ਮਿਹਨਤ ਜ਼ਾਇਆ ਨਾ ਕਰੋ, ਬਿਹਤਰ ਹੈ ਘਰ ਦੇ ਵਿੱਚ ਤੁਸੀਂ ਨਾ, ਸਬਜ਼ੀਆਂ ਦਾ ਮੌਸਮ ਹੈ ਜਿਹੜੀ ਗੱਲ ਹੈ ਬਾਈ, ਸਬਜ਼ੀਆਂ ਤੁਸੀਂ ਉਗਾ ਸਕਦੇ ਹੋ। ਠੀਕ ਹੈ, ਜਿਸ ਤਰ੍ਹਾਂ ਸ਼ਲਜਮ ਹੋ ਗਿਆ, ਗੋਭੀ ਹੋ ਗਈ, ਠੀਕ ਹੈ, ਉਸ ਤੋਂ ਇਲਾਵਾ ਪਾਲਕ ਹੋ ਗਈ, ਧਨੀਆ ਹੋ ਗਿਆ, ਮੂਲੀ ਹੋ ਗਈ, ਗਾਜਰ ਹੋ ਗਈ। ਠੀਕ ਹੈ, ਸਬਜ਼ੀਆਂ ਦਾ ਸੀਜ਼ਨ ਹੈ ਮੇਰਾ ਬਾਈ, ਤੁਸੀਂ ਸਬਜ਼ੀਆਂ ਉਗਾ ਲਓ ਆਪਣੇ ਘਰ ਦੇ ਵਿੱਚ, ਬੋਤਲਾਂ ਦੇ ਵਿੱਚ ਲਾ ਲਓ ਤਾਂ ਵੀ ਉੱਗ ਜਸਣ। ਠੀਕ ਹੈ, ਕਿਆਰੀਆਂ ਦੇ ਵਿੱਚ ਲਾ ਲਓ ਤਾਂ ਵੀ ਉੱਗ ਜਸਣ। ਠੀਕ ਹੈ, ਕਾਫੀ ਸਾਰੇ, ਯਾਨੀ ਕਿ ਉਸ ਇਲਾਵਾ ਇਸ ਤੋਂ ਬਾਅਦ ਜਿਹੜੀ ਵੀਡੀਓ ਆਏਗੀ ਉਹ ਮਾਸ਼ਾਅੱਲਾ ਕਿਹਦੇ ਬਾਰੇ ਹੋਏ ਸੀ, ਉਹ ਅਸੀਂ ਜਿਹੜੀ ਲਾਈ ਸੀ ਦੂਸਰਾ ਗੈਂਡਾ ਲਾਇਆ ਉਹਦੇ ਬਾਰੇ ਅਸੀਂ ਵੀਡੀਓ ਬਣਾਵਾਂਗੇ ਇਨਸ਼ਾਅੱਲਾ, ਉਹ ਅਸੀਂ ਭੇਜਾਂਗੇ ਤੁਹਾਨੂੰ। ਅਤੇ ਇਸ ਤੋਂ ਬਾਅਦ ਆਉਂਦੀ ਹੈ, ਅਤੇ ਇਹ ਜਿਹੜੀਆਂ ਹੁਣ ਸ਼ਾਖਾਂ ਖਲੋਤੀਆਂ ਜੀ, ਇਹ ਵੇਖ ਰਹੇ ਹੋ ਵੱਡੀਆਂ ਵੱਡੀਆਂ, ਅਸੀਂ ਮੁੱਢੂ ਕੱਢਾਂਗੇ। ਇਹ ਉਹ ਸ਼ਾਖਾ ਨੇ ਜਿਹੜੀਆਂ ਪੌਦੇ ਨੂੰ ਸੁਕਾਉਂਦੀਆਂ ਨੇ, ਠੀਕ ਹੈ, ਪੌਦੇ ਦਾ ਸੱਤਿਆਨਾਸ਼ ਕਰ ਦਿੰਦੀਆਂ ਨੇ। ਕੋਸ਼ਿਸ਼ ਕਰਨੀ ਬਾਈ, ਇਹ ਜੰਗਲੀ ਗੁਲਾਬ ਹੈ, ਇਹਨੂੰ ਮੁੱਢੂ ਕੱਢ ਦਿਓ, ਮਗਰ ਮੁੱਢੂ ਕੱਢ ਦਿਓ ਤੁਹਾਡਾ ਫਾਇਦਾ, ਤੁਹਾਡਾ ਪੌਦਾ ਬਚ ਜਾਸੀ। ਅਗਰ ਨਹੀਂ ਪੌਦਾ ਬਚਾਉਣਾ ਤਾਂ ਬਸ ਠੀਕ ਹੈ, ਫਿਰ ਇਹਨੇ ਝੰਝਟ ਮਾਰ ਦੇਣਾ ਔਰ ਜੰਗਲ ਬਣਾ ਦੇਣਾ ਤੁਹਾਡੇ ਘਰ ਨੂੰ। ਠੀਕ ਹੈ, ਉਹ ਦੂਸਰਾ ਜੇ ਅਸਲੀ ਪੌਦਾ ਸੀ ਉਹ ਰੁਕ ਜਾ ਸੀ, ਉਹ ਖਤਮ ਹੋ ਜਾ ਸੀ। ਠੀਕ ਹੈ, ਇਹ ਅਸੀਂ ਕੱਟ ਦਿੱਤੀਆਂ ਜਿਹੜੀ ਇਹ ਦੂਸਰੀ ਜਿਹੜੀ ਆਹ ਸ਼ਾਖ ਕਰੋਤੀ ਹੈ, ਇਹ ਬਾਈ ਇਸ ਜਗ੍ਹਾ ਤੁਸੀਂ ਕੱਟ ਦਿਓ। ਠੀਕ ਹੈ, ਤਾਂ ਕਿ ਨਵੀਂ ਮੁੜ ਸ਼ਾਖ ਨਿਕਲਣ, ਮੁੜ ਸਾਈਡਾਂ 'ਤੇ ਨਿਕਲਣ, ਅਤੇ ਉਹ ਨਾਲ ਦੇ ਨਾਲ ਹੀ ਡੋਡੀਆਂ ਚੱਕ ਲੈ ਸਨ। ਜੋ ਹੀ ਸ਼ਾਖ ਥੋੜ੍ਹੀ ਬਿਹਤਰ ਹੋ ਸੀ ਤਾਂ ਉਹਨੇ ਡੋਡੀ ਚਾਣ ਲੈਣੀ, ਜਦੋਂ ਡੋਡੀ ਚਾਣ ਲਿਆ ਸੀ ਅਤੇ ਨਾਲ ਹੀ ਫੁੱਲ ਜਦੋਂ ਚੱਕਦੀ ਮਾਸ਼ਾਅੱਲਾ ਰੌਣਕ ਆ ਜਾਸੀ। ਠੀਕ ਹੈ, ਇਹ ਤੁਹਾਡੇ ਨਾਲ ਪੌਦੇ, ਯਾਨੀ ਕਿ ਪੱਤੇ ਘੱਟ ਨਜ਼ਰ ਆ ਸਨ, ਫੁੱਲ ਜ਼ਿਆਦਾ ਨਜ਼ਰ ਆ ਸਨ। ਮੇਰਾ ਤੁਹਾਡੇ ਨਾਲ ਵਾਅਦਾ, ਤੁਸੀਂ ਇਸ ਤਰੀਕੇ ਨਾਲ ਪੌਦੇ ਦੀ ਕਟਿੰਗ ਕਰੋ, ਅਜ਼ਮਾ ਲਓ, ਇੱਕ ਪੌਦਾ ਕਰ ਲਓ, ਦੋ ਕਰ ਲਓ। ਠੀਕ ਹੈ, ਅਗਰ ਪੌਦਾ ਕੁਝ ਹੋ ਜਾਵੇ ਜਾਂ ਗਰੋਥ ਨਾ ਕਰਦੇ ਮੈਂ ਜ਼ਿੰਮੇਦਾਰ, ਲੇਕਿਨ ਉਹਨੂੰ ਗੋਡੀ ਦਾ ਵੀ, ਖੁਰਾਕ ਦਾ ਵੀ ਖਿਆਲ ਰੱਖਣਾ, ਉਹਨੂੰ ਖਾਦ ਵੀ ਟਾਈਮ 'ਤੇ ਪਾਉਣੀ ਹੈ ਬਾਈ। ਠੀਕ ਹੈ, ਪੱਤਿਆਂ ਦੀ ਖਾਦ ਬਿਹਤਰੀਨ ਹੈ ਬਾਈ, ਜਿਹੜਾ ਪੱਤਾ ਹੁਣ ਫਰਜ਼ ਕਿਤਾਬ ਪਸੰਦੇ ਇਹਨੂੰ ਕਿਤੇ ਸਾਈਡ 'ਤੇ ਰੱਖ ਲਓ, ਕਿਸੇ ਡਰਾਮ ਵਿੱਚ, ਕਿਸੇ ਜਗ੍ਹਾ 'ਤੇ ਤੁਸੀਂ ਖਾਦ ਵਾਸਤੇ, ਮੈਂ ਇੱਕ ਵੀਡੀਓ ਤੁਹਾਡੇ ਨੂੰ ਬਣਾਵਾਂਗਾ ਜ਼ਰੂਰ, ਲੇਕਿਨ ਤੁਸੀਂ ਨਾ ਉਹਦੇ ਪੱਤੇ 'ਤੇ ਅਗਰ ਖਾਦ ਬਣਾਉਣਾ ਤਾਂ ਬਿਹਤਰੀਨ ਹੈ ਬਾਈ, ਬੜੀ ਗਣੀ ਬਿਹਤਰੀ, ਬਹੁਤ ਫਾਇਦੇਮੰਦ ਹੈ। ਅਗਰ ਤੁਹਾਨੂੰ ਗੋਬਰ ਮਿਲ ਜਾਵੇ ਕਿਤੋਂ ਪੁਰਾਣਾ, ਗਾਏ ਦਾ, ਭੈਂਸ ਦਾ, ਭੇਡ ਬੱਕਰੀਆਂ, ਕੋਈ ਵੀ ਚੀਜ਼, ਉਹਨਾਂ ਚੀਜ਼ਾਂ ਮਿਲ ਜਾਂਦੀਆਂ, ਤਾਂ ਫਰਜ਼ ਉਹ ਪੁਰਾਣਾ ਜਿੰਨਾ ਹੋਏਗਾ ਨਾ ਬਾਈ, ਉਨਾ ਗਣਾ ਫਾਇਦਾ ਹੋਏਗਾ। ਅਗਰ ਨਵਾਂ ਪਾਓਗੇ ਤਾਂ ਨਵੇਂ ਸਾੜ ਕਰਦਾ ਹੈ, ਜਿਸ ਤਰੀਕੇ ਯੂਰੀਆ ਦੀ ਖਾਦ ਸਾੜ ਕਰਦੀ ਹੈ ਨਾ ਪੌਦੇ ਨੂੰ, ਇਸ ਤਰੀਕੇ ਉਹ ਸਾੜ ਪੈਦਾ ਕਰਦਾ ਹੈ। ਠੀਕ ਹੈ, ਅਤੇ ਜਿੰਨਾ ਗੋਬਰ ਪੁਰਾਣਾ ਹੋਏਗਾ ਬਾਈ ਮੇਰੇ, ਉਨਾ ਜ਼ਿਆਦਾ ਫਾਇਦਾ ਹੈ ਪੌਦੇ ਨੂੰ, ਉਨੀ ਜ਼ਿਆਦਾ ਗਰੋਥ ਕਰ ਸੀ, ਉਤਸ਼ਾਹ ਕਾਲਾ ਹੋ ਸੀ। ਠੀਕ ਹੈ, ਔਰ ਬਾਕੀ ਖਾਦ ਵੀ ਹੈਗੀਆਂ ਨੇ ਇੱਕ ਦੋ, ਤੁਸੀਂ ਉਹ ਨਰਸਰੀ 'ਤੇ ਜਾ, ਕਿਸੇ ਨਰਸਰੀ ਜਾਓ, ਤੁਹਾਨੂੰ ਮਿਲ ਜਾਣਗੇ ਖਾਦਾਂ। ਠੀਕ ਹੈ, ਅਗਰ ਜਿਹੜੇ ਪਿੰਡ ਵਾਲੇ ਛਾਤਰ ਜਿਹੜੇ ਗਊਆਂ ਦੇ ਵਿੱਚ ਬੈਠੇ ਨੇ, ਜਿਹਨਾਂ ਦੀ ਮੱਝਾਂ ਗਾਵਾਂ ਹਨ, ਠੀਕ ਹੈ, ਉਹ ਤੋਂ ਜਾ ਕੇ ਉਹ ਲੈ ਆਵਣ। ਠੀਕ ਹੈ, ਗੋਬਰ ਯਾਨੀ ਕਿ ਪੁਰਾਣਾ, 2 ਸਾਲ 3 ਸਾਲ 4 ਸਾਲ ਪੁਰਾਣਾ, ਜਿੰਨਾ ਪੁਰਾਣਾ ਹੋਏਗਾ ਉਨਾ ਜ਼ਿਆਦਾ ਪੌਦੇ ਨੂੰ ਫਾਇਦਾ ਹੋਏਗਾ ਉਹਦੇ ਨਾਲ, ਅਤੇ ਉਹ ਪਾ ਦਿਓ ਇਹਦੇ ਵਿੱਚ, ਬਸ ਹੋਰ ਚੀਜ਼ਾਂ ਪਾਉਣ ਦੀ ਲੋੜ ਹੀ ਕੋਈ, ਬਸ ਗੋਡੀ ਛੋਡੀ ਕੀਤੀ ਰੱਖੋ, ਅਤੇ ਮਾਸ਼ਾਅੱਲਾ ਤੁਹਾਡੇ ਜਿਹੜੇ ਵੀ ਪੌਦਾ ਹੈ ਘਰ ਦੇ ਵਿੱਚ, ਗੁਲਾਬ ਨਹੀਂ ਬਾਕੀ ਜਿਹੜਾ ਵੀ ਪੌਦਾ, ਰੌਣਕਾਂ ਬਣੀਆਂ ਰਹਿ ਸਨ। ਠੀਕ ਹੈ, ਉਹ ਬਿਹਤਰੀਨ ਗਰੋਥ ਕਰ ਸਨ। ਅਤੇ ਇਹ ਲਾਸਟ ਪੌਦਾ, ਇਹਦੇ ਤੋਂ ਬਾਅਦ ਵੀਡੀਓ ਕਰਾਂਗੇ ਐਂਡ। ਅਤੇ ਬਾਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ ਚੈਨਲ ਨੂੰ, ਅਤੇ ਜਿੰਨਾ ਪਹਿਲਾਂ ਕੀਤਾ ਹੈ ਉਹਨਾਂ ਦੀ ਮਿਹਰਬਾਨੀ ਕਿ ਸਾਡੇ ਵੀਡੀਓ ਵੇਖ ਰਹੇ ਨੇ, ਬਹੁਤ ਸ਼ੁਕਰੀਆ। ਅਤੇ ਕੋਈ ਗੱਲ ਬਾਈ ਪੁੱਛਣੀ ਹੋਵੇ ਤਾਂ ਸਾਨੂੰ ਕਮੈਂਟ ਕਰੋ, ਅਸੀਂ ਇਨਸ਼ਾਅੱਲਾ ਤੁਹਾਨੂੰ ਮੁਕੰਮਲ ਵੀਡੀਓ ਬਣਾ ਕੇ ਬਾਈ ਦੇ ਪੇਸ਼ ਕਰਾਂਗੇ।
ते गार्डन नू रखो हैप्पी, गार्डन नू रखो खुश, ते आप भी रहो खुश। ते यह दो शाखा जी छड़ियां ए हाले लवियां ने, इन्हें बन्ने कटदे हैं, ठीक है। ते अपने भाई नू दियो इजाजत।